काम ही लगी रहेगी तो ब्याह भी जाया कर। बस थोड़े जी रह गए, जो वेखो काम कर दी रहनी। अच्छा मेनू दसो नवे साल ते आका मेनू की लेके दोगे? नवे साल ते हर बारी मेनू गिफ्ट लेके देंदे हो ना तुसी, आका की लेके दोगे दसो? नवा साल आएगा तो देखांगे। ले आ की गल हुई, नवा साल आएगा तो देखांगे। हर बार लेके देना ना मैं, ओदो भावे 200 दा गिफ्ट ला दण मेनू, मेनू वधिया गिफ्ट चाहिदा इस बार। दे दूंगा तुम्हें पक्का, हर बार मिलदा ना तुम्हें। परमात्मा इन्हां नूं इसे तरह ही खुश रखे। हाय हाय नी, ये कित्थों आ गई है मेरे बच्चियां दी खुशी दे विच। नहीं बहू ओ आखण डई सी तीन चार सूट मैं स्टिच कर देने, लै जो ते बाकी भी दो तीन दिन तक सारे कर दांगी। कोई गल नहीं, मैं हुणे फड़ के ल्याउनी आ, तुसीं करना कर। है बड़े गुस्से च बोले ने। मावा धीआं दी गल आ, तू टेंशन ना लिया कर, तू खुश रहा कर बस। बुआ कड़का के अंदर आंदी। मम्मी ओने मेरे ना कोई गल करनी, बेचारी ता अंदर आई ही, फिर की हो गया? ऐवें बस तू ही लगे रहिंदे। अरे तू नु अपने घर भेज दे, चंगी रहेंगे मैं। मम्मी तानू की हो गया, तुसी एक ही गल दे मगर पै गए हो। की बेचारी वो आ गई है मेरे कोल ना, इत्थे आऊगी ते किहदे कोल जाऊगी? वो ते ठीक है पुत्तर तेरी गल, पर नहीं तू ओनू अपने घर भेज दे, वो चंगी रहेंगे। क्यों मम्मी? मेरी गल सुन, ओने तेरे पैरा थले कंडे भी देने, तू चंगी रवेंगी, ओनू भेज देवेंगी ते तू भी सुखी रवेंगी। ओ किवें मम्मी? रब ने ते तेरी सास ने सब कुछ रिंपी नू दे देना है। अपना नहीं जी, बच्चा मेरे सोच की जो मम्मी कह रही है सही है। नहीं नहीं प्रभ ते मम्मी कदी भी नहीं इदा कर सकते।
सारियां तो पहले मेनू चीज दिंदे आ, जेड़ी भी चीज लियांदे आ घर च मेनू पुछ के लियांदे आ। मम्मी ते एवें टेंशन ले जांदे आ। बस बाबू आलू गोभी दी आपां सब्जी बना के हटी। अच्छा प्यार कितने हो गए? भुख लगी तैनू? नहीं तो मैं नहीं कुछ खाना। वेखा लगी तो मैं रोटी ला दा फिर। नहीं नहीं भाभी भुख नहीं हैगी। आलू गोभी बनाई है? आलू गोभी। बेबी की करन दई है? कुछ नहीं बस मैं सिर्फ सोई थी नाल काम। इधर आ मेरी धी, कोई काम है तेरे नाल? की होया मम्मी? इधर आ तुसी। की कहना मम्मी ने? जावा ते सही, केड़ी गल कर रही? तेरे वास्ते तेरे खान खाली सी ना, ते तेरे वीर ने मैनू कहा कि एदे वास्ते छोटे छोटे टॉपस बना दो कन्ना च पा लवे। ਤੇ ਮੰਮੀ ਫੇਰ ਕਿਉਂ ਕਹਿੰਦੇ ਮੈਂ ਘਰ ਹੀ ਰਹਿਣਾ, ਮੈਂ ਕਿਹੜਾ ਜਾਣਾ ਸੀ? ਨਹੀਂ ਪੁੱਤ ਤੂੰ ਖੁਸ਼ ਰਹਿ। ਕਿਉਂ ਪ੍ਰਭ? ਹਾਂਜੀ ਜੀ ਮੰਮੀ ਮੈਨੂੰ ਆਪਣੇ ਭੈਣ ਦੀ ਖੁਸ਼ੀ ਚਾਹੀਦੀ ਬਸ। ਚੰਗਾ ਰਹਿ। जेड़ी भी नवी चीज बनाई है कदी मेनू पुछे तो बिना नहीं बनाई। मम्मी ने मेनू विखाए तक नहीं है, सीधे टॉपस ओनू फड़ाते। मैं तो रसोई चो काम छड़ के भजी आई कि ऐसी केड़ी चीज लियांदी है, मेनू दिखाण गई मम्मी। ਸਿਦੈਣ ਇਸ ਤਰ੍ਹਾਂ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮੈਨੂੰ ਚੇਤਾ ਭੁੱਲ ਗਿਆ ਉਸ ਤਰ੍ਹਾਂ ਮੰਮੀ ਨੂੰ ਹੀ ਭੁੱਲ ਗਿਆ ਹੋਏਗਾ। ਅੱਜ ਤੱਕ ਤੇ ਤੁਹਾਨੂੰ ਕਦੀ ਚੇਤਾ ਭੁੱਲਿਆ ਨਹੀਂ। ਚਲੋ ਛੱਡੋ ਕੋਈ ਗੱਲ ਨਹੀਂ, ਕਿਤੇ ਉਹ ਕੁਝ ਤੇ ਨਹੀਂ ਹੁੰਦਿਆ ਜੋ ਮੰਮੀ ਮੈਨੂੰ ਕਹਿੰਦੇ ਸੀ। ਅੱਜ ਮੈਨੂੰ ਪੁੱਛਿਆ ਤੱਕ ਨਹੀਂ ਰਿੰਕੀ ਦੇ ਟੋਪਰ ਬਣਾਉਣ ਲੱਗਿਆ, ਕਿਤੇ ਅੱਗੇ ਅੱਗੇ ਇੱਦਾਂ ਹੀ ਨਾ ਹੋਈ ਜਾਏ। ਮੇਰੀ ਕੀ ਵੈਲਿਊ ਰਹਿ ਜੂਗੀ ਘਰ ਚ? ਹਾਂ ਹਾਏ ਕੋਟੀ ਚੇਂਜ ਕਰਨੀ ਸੀ, ਸੱਚ ਉਦਣ ਦਾ ਧਿਆਨ ਹੀ ਨਹੀਂ ਆ। ਚੱਲ ਅੱਜ ਇਹਨਾਂ ਨੂੰ ਛੁੱਟੀ ਆ, ਇਹਨਾਂ ਨੂੰ ਨਾਲ ਲੈ ਕੇ ਜਾਂਦੀ ਆ, ਚੇਂਜ ਵੀ ਕਰਾ ਲਿਆ ਵਾ ਕੋਟੀ। चलो ठीक है, मैं कर दूंगा। ठीक है ठीक। हाँ पूछो मैं। आज तो मैं छुट्टी है ते मेरे नाल स्वेटर वटाउन चलो। नहीं मैं जाना नहीं, मेरे को उदन दा जाया नहीं गया। चलो मेरे नाल। नहीं शम्मी मैं नहीं जाना। क्यों की हो गया? क्या मैं नहीं जाना तो आपे बिठा लिया तू। आए हाय इतों तक ते जाना वा, चल जो मैं नाल मेरे। की हो चलया है? जा तो मैं नहीं जाना। मैं तेन वेखन डी हाँ उदास है, की गल है? नहीं कुछ नहीं मम्मी, उदास तो नहीं है मैं। नहीं मैं कुछ लगता वै। नहीं नहीं तू उदास है ये, तू काम करन डी है, मोटर छिलन डी है, वो अंदर दो जनिया की कर दिया पे ने। कोई गल नहीं मम्मी, बैठिया रहन दो ना। जा अन्ना नु देख के आ गेलियां नु।
मम्मी दी गल्लां किसी हद तक सही लगन दी मैनूं। वेलियां बैठी हैं सच्ची मटर इन्हां नूं दे के आउणी है आपे छिलणगीआं दोवें मैं उन्हां चिर रिंपी तेनू किन्नी वारी किया कि इहो तू पा छड़ दई आ इक्को कुर्ता पा छड़ दई आ। भाभी मैं क्या वा कि सूट लिया दो कहते अज नहीं लारा लाई होगी पी है। मैं क्या क्या भाभी की क्या भाभी जेडी गल होगी मम्मी पूछ रही सूटा बारे कुर्ते बारे पूछ रही सी इनू मैं रोज तू इको कुर्ता पा छड़ दई आ जाके ओनू पुछ के आ। मम्मी दो तीन बारी क्या ते है ओनू दसो हूं मैं की कह बार बार थोड़ा अगले तंग करी दा ते रोज कुड़ी ओहो कपड़े पा छड़दी है दो ही सूट है एक काला ते का वाला चंगा थोड़ा लगता हुण सी दोगी बेचारी डही दे आवा आलू मटर कटो बैठे मटर कटो तेनू पता ते हैगा कि जदों मैं मटर कटदी हां मेरे नहुं दर्द करन लग पैंदे उंगलां दर्द करन लग पैंदियां तू कदी मैनूं मटर कटण ते नहीं दित्ते। चलो मम्मी तुसी ना कटो रिंपी नूं कहो कट दिंदी आ ओह फ्री बैठी आ कट दे रिंकी चार मटर आ मैं लग गया आटा उटा गुन लां रसोई च कोई नहीं भाभी कट दे कट दे दबदा मटर तेनू मैं कहा ना किन्नी वारी कि भाभी दे ना थोड़ा बहुता काम करवा दिया कर। मम्मी मैं भाभी नूं किन्ना कहनी आ ओह ते आप ही नहीं करन दिंदे। चल कोई गल नहीं रिंपी एक काम ना करिए केड़ा आज प्रभ नूं छुट्टी है तेरा थोड़ा बहुत समान लैण वाला ते प्रभ नूं नाल ले जाके ते आपां समान लै आईए। कोई नहीं मम्मी रहन दो कोई गल नहीं मैं घर ही मैं केड़ा कित्थे जाणा नहीं नहीं मैं प्रभ नूं आवाज़ दिंदी हुणे प्रभ ओए प्रभ आया ने आ गए प्रभ मम्मी मेरी गल सुन बोलो एक काम कर हाँ तेरी भैन का थोड़ा बहुत समान लियान वाला हाँ ते जे तू करना तो साडे नाल चल थोड़ा बहुत समान लेगे ते जे नहीं जा सकदा ते मैं आटो ते चल जानी आ। नहीं मम्मी आटो तो भी जाना तुसी करदा मैं गड्डी चलदे आपा चल मटर रहन दे छड चल प्रभ ना चलिए पहला शमी हां ना मटर तू कर ले आपा ना प्रभ ना थोड़ा जहा बाजार होइए चल रिंपी उठ चल प्रभ फड़ मेरा हाथ पड़ जरा कर चल परस फड़ ले मैं शमी तेनू पता ना रिंपी नू मटर वाले चौल बड़े स्वाद लगते हैं मटर वाले चौल बना ले ते जो फुलके आवेंगे ना उदो ताजे ताजे लावे ते सब्जी भी बना छड़े। मैं क्या मेरे नाल बाजार चलो उस वे जवाब देता प्रभ ने हौली हौली मेनू एहसास होण लिया कि तुसी मेरे बारे सही सोचदे हो तुहानू मेरा दुख है इन्हां नू मेरा कोई दुख नहीं हैगा इन्हां नू बस अपनी मावां नूं ही हुंदा धीआं दा दुख पर मेनू नहीं पता कि रिंपी दे आउण नाले इन्नी छेती बदल जाणगे मां पुत मेनू ते कोई पुछदा ही नहीं घर च हुण मैं इन्ना समझांदी सां मैं ते काम करन नूं रखी आं बस इह वा तैनूं कहिंदी नहीं सां ना इन्हां दी अख तूं लभदी नहीं सी मेरी अख लभदी नहीं सी मैं सां हुण तैनूं अकल आई है हुण तैनूं पता लगा वे सही है मम्मी मैं ते बड़ा यकीन करके बैठी शम्मी आई मम्मी ते आओ प्रभु कुर्सी फड़ ला बैठा थक गए हैं समान हां ले आदा शम्मी जा उठ पानी लेके आ ते फिर नाल वधिया जी चाह बना दे जिस तरह दी चाह बनांदी हुंदी है। रब मैं ते इन्ना काम कीता थक गई हां मगरों तुहाडे
मम्मी ते रिंपी ते बाजार चल गई तुहाडे नाल पता किन्ना काम ही करदा रिंपी जा उठ तू चाह बना ला हुण चल चाह फिर भरा पैस ना कर दे बाद चो पी लैने आ ते शम्मी रोटी बना ली है ना जा भाभी तेने रोटी बना के रखती होनी है सब्जी बना के लिया पे ना रोटी खा ली अजे नहीं बनाई मम्मी रोटी मेरे को मटर नहीं कड़े गए मासी जी का फोन आ गया ही ते मैं उन्हां नाल गल करदी रही रोटी नहीं अजे बनाई सानू दो तीन घंटे लग गए तेनू कह के भी गए सी कि रोटी बना दे मम्मी मासी जी का बाहरों फोन आ गया सी ते ओ भी जरूरी सुनना पिया मैनु टाइम का पता ही नहीं लगा कोई गल नहीं जा चाह बना लिया पी के फिर रोटी बना लियो नहीं शम्मी मेरी भैन ने कुछ नहीं करना जा तू बना के ले आ जा के अच्छा जी ताड़ी भैन ने कुछ नहीं करना ओथे की ओ काम नहीं करती सोरे घर बथेरा पे बिठा के वेलियां खवातियां मम्मी मेरे को खवाइयां जांदियां चल शम्मी चुप कर दो रिंपी जा मेरा पुत रोटी पानी तैयार कर दो कोई गल नहीं शम्मी काम करी दे पक्कियां पकाईयां उदन दी खवाउण दी फिर कड़ा कदर कीती हुण तैनु मैं कहनी आ ना कदी कह लिया कर मेरी ढिड पीड़ हुंदी है कदी मेरी सिर पीड़ हुंदी है बना ला के लम्मी पै जा कर ठीक है मम्मी जिदा तुम कहोगे ना मैं उदा ही करूंगी हुण इन्हां नूं की पता लगूगा मैनूं रसोई च वाड़िया हुंदा वा 24 घंटे तां वी मेरी कदर नहीं करदे भाभी उहनां काली कली च मटर नहीं कड्डे फिर मैं आलू बना रहे सुके तां वेख्यो ठीक है लूण टाइम थोड़ा सी मैं फटाफट आलू ही बना लिया मैं पता लगा हुन इन्हां नूं सही है मम्मी रिंपी हाँ जी भाभी जाके कपड़े धोला फोन ते लगी है एचो की निकलना वा कितने कपड़े जमा होए है दो तीन दिन हो गए मेरे को नहीं धोते गए जा जाके ते कपड़े धो के पा तो नहीं भाभी कोट के निचोड़ी ले पांडे भी पए है किन्ने चल मां दी धीए कपड़े धो के आ मुड़के तेरे मैं डोनी पांडे मांजन जिदा मेरी मम्मी कहूगी मैं ते ओदा ही करना सूता किदा होती है
ਸ਼ਮੀ ਮੈਂ ਤੈਨੂੰ ਕੋਈ ਦਿਨ ਤੋਂ ਵੇਖਦਾ ਮੈਂ ਰੁਕੀ ਰੁਕੀ ਰਹਿੰਦੀ ਵੀ ਕੀ ਗੱਲ ਤੈਨੂੰ ਰੁਕੀ ਰੁਕੀ ਮੈਂ ਤੇ ਨਹੀਂ ਰੁਕੀ ਰੁਕੀ ਮੈਂ ਤੇ ਚੰਗੀ ਭਲੀ ਹਾਂ ਕੀ ਹੋਇਆ ਤੁਹਾਨੂੰ ਨਹੀਂ ਮੈਨੂੰ ਤੇ ਕੁਝ ਨਹੀਂ ਹੈ ਦੱਸ ਤੈਨੂੰ ਕੀ ਹੋਇਆ ਮੈਨੂੰ ਤੇ ਕੁਝ ਨਹੀਂ ਹੋਇਆ ਨਹੀਂ ਮੈਂ ਕਿੰਨੇ ਦਿਨੋਂ ਦੇਖਦਾ ਪਿਆ ਰਿੰਪੀ ਸਾਰਾ ਘਰ ਦਾ ਕੰਮ ਕਰਦੀ ਪਈ ਹੈ ਕੀ ਹੋ ਗਿਆ ਕਰਦੀ ਪਈ ਤੇ ਬਥੇਰੇ ਦਿਨ ਮੈਂ ਵੇਲੀਆਂ ਖਵਾਤੀਆਂ ਹੁਣ ਰਿੰਪੀ ਨੇ ਕੰਮ ਕਰਨਾ ਹੀ ਨਹੀਂ ਇੱਕ ਦਿਨ ਦਾ ਕੰਮ ਹੋਵੇ ਦੋ ਦਿਨ ਦਾ ਕੰਮ ਹੋਵੇ ਤੇ ਮੈਂ ਬਿਠਾ ਕੇ ਖਵਾਵਾਂ ਵੀ ਕੰਮ ਤੇ ਕਰਨਾ ਹੀ ਪੈਣਾ ਵਾ ਜੇ ਇੱਥੇ ਰਹਿਣਾ ਤੇ ਕੰਮ ਤੇ ਕਰਨਾ ਹੀ ਪੈਣਾ ਵਾ ਨਹੀਂ ਸ਼ਮੀ ਮੇਰੇ ਕਹਿਣ ਦਾ ਮਤਲਬ ਨਹੀਂ ਹੈ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਵੀ ਕੰਮ ਦੋਨੇ ਰਲ ਕੇ ਕਰਿਆ ਕਰੋ ਅੱਜ ਤੁਹਾਨੂੰ ਬੜਾ ਦੁੱਖ ਲੱਗਾ ਉਹਨੂੰ ਕੱਲੀ ਨੂੰ ਕੰਮ ਕਰਦਿਆਂ ਵੇਖ ਕੇ ਜਿਹੜੀ ਮੈਂ ਇੰਨੇ ਦਿਨਾਂ ਤੋਂ ਕੱਲੀ ਕੰਮ ਕਰਦੀ ਹਾਂ ਉਹਦਾ ਤਾਂ ਤੁਸੀਂ ਇੱਕ ਵਾਰੀ ਨਹੀਂ ਕਿਹਾ ਕਿ ਰਿੰਪੀ ਨੂੰ ਵੀ ਨਾਲ ਲਾ ਲਾ ਸ਼ਮੀ ਨਾਲੇ ਮੈਂ ਸਵੇਰੇ ਉੱਠ ਕੇ ਵੇਖਿਆ ਟਿੱਕੀਆਂ ਕਿੰਨੇ ਲੈ ਕੇ ਆਉਂਦੀਆਂ ਸੀ ਉੱਥੇ ਪਲੇਟਾਂ ਪਈਆਂ ਸੀ ਮੈਂ ਰਿੰਪੀ ਵਾਸਤੇ ਲੈ ਗਿਆ ਆਪਣੀ ਭੈਣ ਵਾਸਤੇ ਅੱਛਾ ਜੀ ਹੁਣ ਚੋਰੀ ਚੀਜ਼ਾਂ ਵੀ ਆਉਣ ਲੱਗ ਪਈਆਂ ਮੈਨੂੰ ਦੱਸਿਆ ਤੱਕ ਨਹੀਂ ਤੁਸੀਂ ਭੈਣ ਵਾਸਤੇ ਲੈ ਕੇ ਆਇਆ ਸੀ ਵੀ ਫਿਰ ਕੀ ਹੈ ਜਿਹੜੀ ਟਿੱਕੀਆਂ ਲੈਂਦੀਆਂ ਤੇ ਹਾਂ ਹਾਂ ਫਿਰ ਕੀ ਹੋਇਆ ਲੈਂਦੀਆਂ ਤੇ ਆਪ ਤੁਸੀਂ ਜੋ ਮਰਜ਼ੀ ਕਰੀ ਜਾਓ ਉਹ ਫਿਰ ਕੀ ਹੋਇਆ ਨਾ ਤੁਹਾਨੂੰ ਹੁਣ ਮੈਂ ਦੱਸਦੀ ਹਾਂ ਤੇ ਨਾ ਮੇਰੀ ਮਾਂ ਦੀ ਸੀ ਵਿਚਾਰੀ ਵੀ ਇਹਨਾਂ ਨੂੰ ਵੀ ਚੀਜ਼ ਦੇ ਦਈਏ ਨਹੀਂ ਉਹ ਵਿਚਾਰੀ ਵਾਸਤੇ ਲੈ ਆਂਦੇ ਫਿਰ ਕੀ ਹੈ ਦੱਸ ਅੱਗੇ ਤੇ ਹਰ ਚੀਜ਼ ਮੇਰੇ ਵਾਸਤੇ ਲਿਆਉਂਦੇ ਸੀ ਮੈਨੂੰ ਪੁੱਛ ਕੇ ਹਰ ਚੀਜ਼ ਕਰਦੇ ਸੀ ਅੱਜ ਕੱਲ੍ਹ ਤੇ ਮੈਂ ਤੁਹਾਨੂੰ ਘਰ 'ਚ ਦਿਸਦੀ ਨਹੀਂ ਭੈਣ ਹੀ ਭੈਣ ਆ ਹਰ ਪਾਸੇ ਰੱਬ ਹਾਂਜੀ ਮੰਮੀ ਰਿੰਪੀ ਬਾਰੇ ਹੁਣ ਕੀ ਵਿਚਾਰ ਆ ਤੁਸੀਂ ਦੱਸੋ ਜਿਸ ਤਰ੍ਹਾਂ ਕਹੋਗੇ ਤੁਸੀਂ ਮੈਂ ਕੀ ਕਹਿਣਾ ਉਹਨਾਂ ਨੇ ਤਾਂ ਉਹਨਾਂ ਦਾ ਇੱਕ ਵਾਰੀ ਫੋਨ ਵੀ ਨਹੀਂ ਆਇਆ ਕਿ ਆਪਾਂ ਕੁੜੀ ਨੂੰ ਲੈ ਕੇ ਜਾਣਾ ਸਾਡੇ ਕੋਲ ਗਲਤੀ ਹੋ ਗਈ ਹੈ ਹਾਂਜੀ ਕਿ ਤੈਨੂੰ ਕੋਈ ਕਦੀ ਫੋਨ ਆਇਆ ਤੈਨੂੰ ਕਿ ਨਹੀਂ ਆਇਆ ਨਹੀਂ ਮੈਨੂੰ ਫੋਨ ਕੋਈ ਨਹੀਂ ਆਇਆ ਉਹਨਾਂ ਦਾ ਇੱਕ ਵਾਰੀ ਵੀ ਨਹੀਂ ਆਇਆ ਫੋਨ ਮੈਨੂੰ ਵੀ ਨਹੀਂ ਫੋਨ ਆਇਆ ਉਹ ਤੁਹਾਨੂੰ ਕਹਿੰਦੀ ਕਿ ਮੈਂ ਮੰਮੀ ਵਿਆਹ ਨਹੀਂ ਕਰਵਾਉਣਾ ਉਹਦੇ ਉਹਦੀ ਮਰਜ਼ੀ ਇਸ ਤਰ੍ਹਾਂ ਕਹੇਗੀ ਠੀਕ ਆ ਮੈਂ ਤਾਂ ਕਿਹਾ ਸੀ ਉਹ ਤੋਂ ਛੋਟ ਚੜਾਵਾ ਕਰਵਾ ਕੇ ਤੇ ਮੈਨੂੰ ਕੋਈ ਦੱਸਣ ਡੇ ਸੀ ਗਵਾਂਢੀ ਰਿਸ਼ਤਾ ਪਰ ਉਹ ਕਦੀ ਮੈਂ ਕਿਤੇ ਨਹੀਂ ਜਾਣਾ ਗਾ ਮੰਮੀ ਮੈਂ ਇੱਥੇ ਹੀ ਰਹਿਣਾ ਮੈਂ ਰਹੀ ਜਾਵੇ ਫਿਰ ਕੋਈ ਗੱਲ ਨਹੀਂ ਬਾਕੀ ਵਾਕਈ ਧੀਆਂ ਦਾ ਬੜਾ ਦੁੱਖ ਹੁੰਦਾ ਜਦੋਂ ਗੰਦੇ ਬੰਦੇ ਪੱਲੇ ਪੈ ਜਾਣ ਇੰਨੇ ਕਮੀਨੇ ਆ ਕਿ ਇੱਕ ਵਾਰ ਵੀ ਨਹੀਂ ਉਹਨਾਂ ਨੇ ਫੋਨ ਕਰਕੇ ਪੁੱਛਿਆ ਮੰਮੀ ਉਹਨਾਂ ਦਾ ਇੱਕ ਵੀ ਹੁਣ ਨਹੀਂ ਆਇਆ ਜੇ ਉਹਨਾਂ ਦਾ ਇੱਕ ਫੋਨ ਵੀ ਆ ਜਾਂਦਾ ਮਾਫੀ ਮੰਗ ਲੈਂਦੇ ਨਾ ਆ ਕੇ ਤੇ ਮੈਂ ਆਪਣੀ ਭੈਣ ਨੂੰ ਉੱਥੇ ਭੇਜ ਦੇਣਾ ਸੀ ਰੱਬ ਤੇਰੀ ਸਹੀ ਹੈ ਵਾਕਈ ਜੇ ਇੱਕ ਵਾਰੀ ਫੋਨ ਹੀ ਕਰ ਦਿੰਦੇ ਚੱਲ ਤੇਰੇ ਨਾਲ ਨਾ ਗੱਲ ਕਰਦੇ ਉਹਦੀ ਸੱਸ ਮੇਰੇ ਨਾਲ ਗੱਲ ਕਰ ਲੈਂਦੀ ਹਾਏ ਹਾਏ ਸੱਸ ਦੀ ਗੱਲ ਛੱਡ ਪਰਾਉਣਾ ਹੀ ਮੇਰੇ ਨਾਲ ਗੱਲ ਕਰ ਲੈਂਦਾ ਮੰਮੀ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ ਮੈਂ ਦੱਸ ਪ੍ਰਭ ਕਿਹੜੀ ਗੱਲ ਕਰਨੀ ਜਿਹੜਾ ਆਪਣਾ ਪਲਾਟ ਪਿਆ ਵਾ ਹਾਂ ਕੀ ਮੈਂ ਰਿੰਪੀ ਦੇ ਨਾਮ ਲਾ ਦਾਂ ਰਿੰਪੀ ਦੇ ਨਾਮ ਹਾਂਜੀ ਪੁੱਤ ਇਹ ਤੂੰ ਗੱਲ ਸਹੀ ਕੀਤੀ ਲਾ ਦੇ ਮੇਰੇ ਬੱਚਿਆਂ ਦੇ ਨਾਂ ਕੱਲ ਨੂੰ ਵਿਆਹ ਕਰਵਾਵੇ ਜਾਂ ਨਾ ਕਰਵਾਵੇ ਉਹਨੂੰ ਕੋਈ ਨਾ ਕੋਈ ਸੁੱਖ ਤੇ ਹੋਊਗਾ ਨਾ ਤਾਂ ਮੈਂ ਤੁਹਾਨੂੰ ਕਹਿ ਰਿਹਾ ਹਾਂ ਮਾਲਕ ਕਰੇ ਕਿ ਉਹਨੂੰ ਹਰ ਖੁਸ਼ੀਆਂ ਮਿਲਣ ਚੱਲ ਕਿਤੇ ਨਾ ਕਿਤੇ ਉਹ ਧੀ ਦੇ ਕੰਮ ਆ ਜਾਏਗਾ ਰੱਬ ਇਹ ਗੱਲ ਤੂੰ ਬੜੀ ਸੋਹਣੀ ਕੀਤੀ ਹੈ ਵਾਕਈ ਤੈਨੂੰ ਭੈਣ ਨੇ ਆਪਣੀ ਧੀ ਸਮਝਦਾ ਤਦ ਹੀ ਤੂੰ ਉਹਦੇ ਬਾਰੇ ਇੰਨਾ ਸੋਚਦਾ ਜੋ ਤੈਨੂੰ ਚੰਗਾ ਲੱਗਦਾ ਪੁੱਤ ਤੂੰ ਕਰ ਲੈ ਬਾਕੀ ਇੱਕ ਵਾਰੀ ਸ਼ਮੀ ਦੀ ਸਲਾਹ ਲੈ ਲਈ ਉਹ ਸਲਾਹ ਬੜੀ ਸੋਹਣੀ ਦਿੰਦੀ ਬਾਕੀ ਉਹਨੂੰ ਕਿਸੇ ਚੰਗੇ ਡਾਕਟਰ ਕੋਲ ਵਿਖਾ ਪਤਾ ਨਹੀਂ ਬੜੇ ਦਿਨ ਹੋ ਗਏ ਉਹ ਠੀਕ ਨਹੀਂ ਰਹਿੰਦੀ ਉਹ ਖਿਜੀ ਖਿਜੀ ਰਹਿੰਦੀ ਠੀਕ ਹੈ ਟਾਈਮ ਕੱਢ ਕੇ ਨਾ ਤੇ ਜਾ ਮੈਂ ਰਿੰਪੀ ਨੂੰ ਬੁਲਾਉਂਦੀ ਹੁਣੇ ਰਿੰਪੀ ਪ੍ਰਭ ਨੇ ਤੇਰੇ ਨਾਲ ਕੋਈ ਗੱਲ ਕਰਨੀ ਕਿਹੜੀ ਗੱਲ ਮੰਮੀ ਦੱਸ ਪ੍ਰਭ ਰਿੰਪੀ ਮੰਮੀ ਨੇ ਸਲਾਹ ਕਰਦਾ ਪਿਆ ਮੈਂ ਜਿਹੜਾ ਆਪਣਾ ਪਲਾਟ ਪਿਆ ਉਹ ਤੇਰੇ ਨਾਮ ਕਰ ਦੇਣਾ ਸੀ ਪਲਾਟ ਕਿਹੜਾ ਪਲਾਟ ਜਿਹੜਾ ਸ਼ਮੀ ਅੱਜ ਤੋਂ 10-12 ਸਾਲ ਪਹਿਲਾਂ ਲਿਆ ਹੋਇਆ ਸੀ ਉਹ ਵੀ ਤੇ ਇਤਨਾ ਹੀ ਪਿਆ ਆਪਾਂ ਤਾਂ ਰਹਿਣਾ ਤੇ ਇੱਥੇ ਹੀ ਆ ਤੇ ਪ੍ਰਭ ਕਹਿੰਦਾ ਚੱਲ ਮੇਰੇ ਵੱਲੋਂ ਮੇਰੀ ਭੈਣ ਨੂੰ ਗਿਫਟ ਹੀ ਸੀ ਨਾਲੇ ਮੈਂ ਤੈਨੂੰ ਭੈਣ ਸਮਝਦਾ ਨਹੀਂ ਇਹ ਤਾਂ ਮੇਰੀ ਧੀ ਆ ਮੰਮੀ ਕਾਹਦਾ ਗਿਫਟ ਪਲਾਟ ਆਪਣਾ ਵਾ ਇਹਦੇ ਨਾਲ ਕਾਹਤੋਂ ਕਰਨਾ ਤੇ ਆਪਣਾ ਤੇ ਕੁੜੀ ਵੀ ਆਪਣੀ ਹੈ ਕੁੜੀ ਬਗਾਨੀ ਹੈ ਰੱਬ ਭਾਵੇਂ ਆਪਣੀ ਆ ਆਪਣੇ ਬੱਚਿਆਂ ਬਾਰੇ ਵੀ ਕੁਝ ਸੋਚੋ ਉਹਨਾਂ ਨੂੰ ਕਿੱਦਾਂ ਪਾਲਣਾ ਜੀ ਕੱਲ ਨੂੰ ਸ਼ਮੀ ਬੱਚਿਆਂ ਵਾਸਤੇ ਬਥੇਰਾ ਕੁਝ ਆ
ਇਹ ਵੀ ਤੇ ਆਪਣੀ ਆ। ਹਾਂ ਹਾਂ ਇਹ ਕਿਹੜੀ ਪਕਾਨੀ ਆ, ਤੁਹਾਨੂੰ ਤੇ ਆਪਣੀ ਧੀ ਦੱਸਦੀ ਆ ਜਿਉਂ ਇਸ ਘਰ ਚ ਆਈ ਆ। ਮੈਨੂੰ ਤੇ ਪਤਾ ਹੀ ਨਹੀਂ ਸੀ ਇੱਥੋਂ ਤੱਕ ਕੰਮ ਪਹੁੰਚੂਗਾ, ਹੁਣ ਪਲਾਟ ਤੱਕ ਵੀ ਕੰਮ ਚੱਲ ਗਿਆ ਵਾ। ਸਾਡਾ ਨਾ ਕੁਝ ਸੋਚਿਓ, ਇਹਦਾ ਹੀ ਸੋਚੀ ਜਾਇਓ। ਚੰਗਾ ਭਲਾ ਰੱਖਿਆ ਵਾ, ਰੋਟੀ ਪਾਣੀ ਦੇਂਦੇ ਆ, ਲੀੜਾ ਕੱਪੜਾ ਦੇਂਦੇ ਆ, ਹਰ ਚੀਜ਼ ਉਹਨੂੰ ਦੇਣ ਦੇ, ਹੋਰ ਉਹਨੂੰ ਕੀ ਚਾਹੀਦਾ ਵਾ। ਨਹੀਂ ਜੋ ਦੇਣਾ ਨਹੀਂ ਉਹ ਭੈਣ ਨਹੀਂ ਲੱਗਦੀ ਮੇਰੀ, ਭੈਣ ਹੈ ਤੁਹਾਡੀ ਤੇ ਫੇਰ ਫੇਰ ਸਾਰਾ ਕੁਝ ਲਟਾ ਦੋਗੇ ਭੈਣ ਦੇ ਉੱਤੋਂ ਦੀ। ਆਪਣੇ ਪਰਿਵਾਰ ਵੱਲ ਵੀ ਧਿਆਨ ਕਰੋ। ਨਹੀਂ ਸ਼ਮੀ ਕੀ ਤੂੰ ਬਕਵਾਸ ਕਰਦੀ ਪਈ ਹੈ, ਸਾਡੀ ਚੀਜ਼ ਹੈ ਜਿਹਨੂੰ ਮਰਜ਼ੀ ਦਈਏ। ਆਹੋ ਮੇਰੀ ਤੇ ਤੁਹਾਨੂੰ ਬਕਵਾਸ ਹੀ ਲੱਗਦੀ ਹੈ, ਬਕਵਾਸ ਕਰਨ ਡਈ ਆ, ਲਟਾਈ ਜੋ ਸਾਰਾ ਕੁਝ ਉਹਨੂੰ। ਜੇ ਮੇਰੀ ਭੈਣ ਹੈ ਜਿਹਨੂੰ ਪਲਾਟ ਦੇ ਦਾਂਗੇ ਤਾਂ ਫੇਰ ਕੀ ਫਰਕ ਪੈ ਜਾਏਗਾ ਤੇ ਦੇ ਦੋ, ਮੈਂ ਕੀ ਆਖਿਆ ਵਾ, ਦੇ ਦੋ ਸਾਰਾ ਕੁਝ ਉਹਨੂੰ ਦੇ ਦੋ। ਸ਼ਮੀ ਤੈਨੂੰ ਪਤਾ ਉਹਦੇ ਕੀ ਹਾਲਾਤ ਹੈਗੇ ਨੇ, ਸੋਹਰੇ ਹਾਲਾਤ ਆ ਤੇ ਸਾਰਾ ਕੁਝ ਦੇਣ ਡਏ ਆ। ਸ਼ਮੀ ਤੈਨੂੰ ਪਤਾ ਸੋਹਰੇ ਨੇ ਉਹਦੇ ਨਾਲ ਕੀ ਕੀਤਾ, ਐਵੇਂ ਨੀ ਰੱਖੀ ਇੱਥੇ, ਹਰ ਚੀਜ਼ ਉਹਨੂੰ ਦੇਣ ਡਏ ਆ। ਫਿਰ ਪਲਾਟ ਨਾ ਕਰਨ ਦਾ ਕੀ ਮਤਲਬ ਆ, ਮੀਣੀ ਬਣ ਕੇ ਠੱਗਣ ਨੂੰ ਫਿਰਨ ਡਈ ਆ ਇੱਥੋਂ, ਉੱਥੋਂ ਦੀ ਆ ਗਈ ਆ। ਸ਼ਮੀ ਮੇਰੀ ਧੀ ਨੇ ਕਿਉਂ ਕੁਝ ਕਹਿਣ ਡਈ ਆ? ਨਹੀਂ ਸ਼ਮੀ ਤੈਨੂੰ ਮਾਸਾ ਸ਼ਰਮ ਨਹੀਂ ਗੀ, ਜੇ ਅਗਲੀ ਆ ਗਈ ਤੇ ਫਿਰ ਕੀ ਆਇਆ, ਜੇ ਪਲਾਟ ਉਹਦੇ ਨਾਲ ਕਰ ਦਾਂਗੇ ਤੇ ਫਿਰ ਕੀ ਆਇਆ ਦੱਸ ਮੈਨੂੰ। ਕਾਹਦੀ ਸ਼ਰਮ, ਮੈਨੂੰ ਕਾਹਦੀ ਸ਼ਰਮ ਆ, ਮੇਰਾ ਹੀ ਹੱਕ ਹੈ ਇੱਥੇ ਹੁਣ ਘਰ ਤੇ, ਮੇਰੀਆਂ ਚੀਜ਼ਾਂ ਸਾਰੀਆਂ। ਤੇਰਾ ਹੱਕ ਬਣ ਗਿਆ, ਉਹ ਮੇਰਾ ਹੱਕ ਕੋਈ ਨਹੀਂ ਆ ਉੱਥੇ। ਤੁਹਾਡਾ ਹੱਕ ਹੈ ਨਾ ਤੇ ਤੁਹਾਡੇ ਹੱਕ ਦੀ ਚੀਜ਼ਾਂ ਮੈਨੂੰ ਮਿਲਣੀਆਂ ਚਾਹੀਦੀਆਂ, ਨਾ ਕਿ ਉਹਨੂੰ ਮਿਲਣੀਆਂ ਚਾਹੀਦੀਆਂ। ਮੈਨੂੰ ਮਿਲਣੀਆਂ ਚਾਹੀਦੀਆਂ, ਉਹ ਵਿਆਹ ਹੀ ਨਹੀਂ ਤੇ ਬਸ ਗੱਲ ਖਤਮ। ਸਵੇਰ ਗੀਤ ਕੰਮ ਖਤਮ ਹੋ ਜਾਂਦਾ, ਵਿਆਹ ਤੋਂ ਬਾਅਦ ਕੋਈ ਉਹਦਾ ਰੌਣਕ ਨਹੀਂ, ਘਰ ਚਾਹੀਦੀ ਵਿਚਾਰੀ। ਜੇ ਉਹਨੂੰ ਗਿਫਟ ਦੇ ਦਾਂਗੇ ਫਿਰ ਕੀ ਆ ਮਕਾਨ ਦਾ ਇੱਕ। ਦੇ ਦਿਓ ਗਿਫਟ ਉਹਨੂੰ, ਦੇ ਦਿਓ ਮੈਨੂੰ ਨਾ ਕਵਾਇਓ ਇਹ ਤੋਂ ਬਾਅਦ, ਜੋ ਕਰਨਾ ਕਰੀ ਜਾਓ। ਜੇ ਤੂੰ ਇਸ ਤਰ੍ਹਾਂ ਕਰਨਾ ਨਹੀਂ ਸਮਝੀ ਮੇਰੀ ਗੱਲ ਸੁਣ, ਆਪਣਾ ਬੋਰੀ ਪਿਸਤਾ ਫੜ ਤੇ ਤੂੰ ਤਿੱਤਰ ਹੋ ਜਾ ਚੱਲ। ਕੀ ਗੱਲ, ਮੈਂ ਕਦ ਲਈ ਤਿੱਤਰ ਹਾਂ? ਤਿੱਤਰ ਹੋਊਗਾ ਕੋਈ ਤੇ ਤੁਹਾਡੀ ਭੈਣ ਹੋਊਗੀ ਇਸ ਘਰ ਚੋਂ। ਤੂੰ ਆਏਗੀ, ਭੈਣ ਨਹੀਂ ਆਏਗੀ, ਮੈਂ ਕਦੇ ਨਹੀਂ ਜਾਂਦੀ ਇਸ ਘਰ ਚੋਂ। ਸ਼ਮੀ ਤੈਨੂੰ ਹੋ ਕੇ ਗਿਆ ਹੈਗਾ, ਚੁੱਪ ਕਰ ਨਾ, ਇੰਨਾ ਬੋਲ। ਅੱਛਾ ਮੰਮੀ ਤੁਸੀਂ ਤੇ ਜਿਉਂ ਆਈ ਉਹਦੀਆਂ ਸਾਈਡਾਂ ਲੈਣ ਦੇ ਜੇ, ਮੈਨੂੰ ਤਾਂ ਤੁਸੀਂ ਪਾਗਲ ਬਣਾ ਦਿੱਤਾ ਜਵਾਨ ਜੀ ਦੀ। ਭਾਬੀ ਮੇਰੇ ਕਰਕੇ ਜੀ ਲੜਾਈ ਨਾ ਕਰੋ। ਚੱਲ ਚੱਲ ਮਿਸਰੀਆਂ ਜੀਏ, ਤੇਰਾ ਤਾਂ ਕੀਤਾ ਕਰਾਇਆ ਸਾਰਾ। ਨਿਉ ਦਾ ਕਦਾ ਕੀਤਾ ਕਰਾਇਆ ਦੱਸ ਮੈਨੂੰ, ਤੇ ਹੋਰ ਮੇਰਾ ਕੀਤਾ ਕਰਾਇਆ ਉਹਦਾ ਹੀ ਆ। ਮੈਂ ਤਾਂ ਕਹਿੰਦੀ ਨਹੀਂ ਨਾ, ਮੈਂ ਤੈਨੂੰ ਕਹਿੰਦੀ ਹੁੰਦੀ ਨਹੀਂ ਨਾ, ਜੋ ਕੁਛ ਹੈਗਾ ਲੈਣਾ ਜਾਂਦੇ ਨਾਲ ਲਵਾ ਲੈਣਾ। ਬਿਲਕੁਲ ਮੰਮੀ ਤਾਂ ਨਹੀਂ ਗੱਲ ਸਹੀ ਆ। ਹਾਂ ਮੈਂ ਤਾਂ ਉਹਦਾ ਵੀ ਕਹਿੰਦੀ ਸੀ ਸਹੀ ਕਹਿੰਦੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਇਹ ਮੇਰੇ ਨਾਲ ਇਦਾਂ ਕਰਨਗੇ। ਮਾਤਾ ਮੇਰੀ ਗੱਲ ਸੁਣੋ, ਤੁਹਾਡਾ ਕੋਈ ਘਰ 'ਚ ਦਖਲਦਾਜ਼ੀ ਕਰਨ ਦਾ ਮਤਲਬ ਨਹੀਂ ਗਾ, ਠੀਕ ਹੈ ਨਾ? ਕਿਉਂ ਵੀ ਦਖਲਦਾਜ਼ੀ ਕਰਨ ਦਾ ਕੀ ਗੱਲ ਹੈ, ਖਬਰਦਾਰ ਮੇਰੀ ਮਾਂ ਨੂੰ ਇਦਾਂ ਕਹਿਆ ਦੇ, ਮੇਰੀ ਗੱਲ ਸੁਣ ਲਓ। ਨਿਕਲੋ ਤੁਸੀਂ ਦੋਨੇ ਨਿਕਲੋ, ਮੈਨੂੰ ਜਿਹੜਾ ਬੋਲਿਆ ਬੋਲਿਆ, ਖਬਰਦਾਰ ਨੂੰ ਕੋਈ ਗੱਲ ਹੋਈ ਤੇ। ਪੁੱਤਰ ਤੈਨੂੰ ਅਕਲ ਨਹੀਂ ਆਈ, ਤੈਨੂੰ ਵੀ ਨਹੀਂ ਕੁਛ ਪਤਾ ਲੱਗਦਾ। ਸਹੀ ਗੱਲ ਹੈ ਮੰਮੀ, ਇਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ। ਨਹੀਂ ਉਹ ਪਿੱਛੋਂ ਲੈ ਕੇ ਆਈ ਦੱਸ ਮੈਨੂੰ, ਅੱਜ ਪਿੱਛੋਂ ਨੂੰ ਲੈ ਕੇ ਤੇ ਆਖ ਚ ਉਹਦਾ ਹੀ ਹੈ ਨਾ ਸਾਰਾ। ਸ਼ਰਮ ਕਰੋ ਕੁਛ, ਮੇਰੀ ਮਾਂ ਨੂੰ ਹੁਣ ਤੁਸੀਂ ਇੱਦਾਂ ਕਹੋਗੇ ਪਿੱਛੋਂ ਲੈ ਕੇ ਆਈ? ਕੀ ਨਹੀਂ ਲੈ ਕੇ ਆਈ? ਸ਼ਰਮ ਨਹੀਂ ਆਉਂਦੀ? ਨਹੀਂ ਮੇਰਾ ਪਲਾਟ ਜੋ ਮਰਜ਼ੀ ਕਰਾਂ ਮੈਂ। ਲੈ ਕੁਛ ਇਹ ਕੁਛ ਨਹੀਂ ਹੋਣ ਦੇਣਾ, ਜੋ ਕੁਛ ਹੈਗਾ ਵੈ ਦੇ ਮੈਨੂੰ ਦੇਈ ਜਾਂਦੇ ਪਏ ਨੇ, ਮੈਂ ਸਾਡਾ ਮੇਰੀ ਮਰਜ਼ੀ ਹੈ ਜੋ ਮਰਜ਼ੀ ਕਰਾਂ ਮੈਂ, ਇਹ ਚਾਹੀਦਾ ਤੁਹਾਡੀ ਕੋਈ ਮਰਜ਼ੀ ਕਾਦੀ ਹੈਗੀ ਹੈ। ਮੰਮੀ ਬਸ ਕਰੋ ਤੁਸੀਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਖਬਰਦਾਰ ਮੇਰੀ ਮਾਂ ਨੂੰ ਉੱਚੀ ਬੋਲੇ ਤੇ। ਚਲੋ ਨਿਕਲੋ ਤੁਸੀਂ ਦੋਨੇ ਨੇ ਬਾਹਰ, ਕਰੋ ਕਿਹੜੀ ਗੱਲ ਨਹੀਂ ਕਰੀ, ਸਮਝ ਕੇ ਗੱਲ ਕਰੋ, ਮੈਂ ਤੁਹਾਨੂੰ ਦੱਸਾਂ। ਸੋਣ ਸਮਝ ਕੇ ਗੱਲ ਕਰੋ, ਕਿਹੜੀ ਗੱਲ? ਆਪਣੀ ਮਾਂ ਨੂੰ ਲੈ ਕੇ ਚੱਲ ਤੂੰ। ਉਹਨਾਂ ਨੇ ਨਿਕਲਿਆ, ਬਸ ਕਰੋ ਪ੍ਰਭ, ਮੈਂ ਤੁਹਾਨੂੰ ਬਾਰ ਬਾਰ ਕਹਿੰਦੀ ਬਸ ਕਰੋ। ਤੁਹਾਨੂੰ ਤਿੱਤਰ ਹੋ ਜਾਓ ਗੱਲ ਤੂੰ, ਕੁੜੀ ਨੇ ਇਸੇ ਘਰ ਕੀ ਰਹਿਣਾ, ਨਿਕਲੇਗੀ ਤਾਂ ਤੇਰੀ ਭੈਣ ਨਿਕਲੇਗੀ। ਸ਼ਮੀ ਲਿੰਪੀਨ ਫੜ ਕੇ ਨਾ ਬਾਹਰ ਕੱਢ, ਖਬਰਦਾਰ ਜੇ ਮੇਰੀ ਭੈਣ ਨੂੰ ਹੱਥ ਲਾਇਆ ਦੇ। ਮੈਂ ਤੈਨੂੰ ਕਹਿੰਦੀ ਆ ਨਾ, ਇਹਨੂੰ ਬਾਹਰ ਕੱਢ ਕਰੋ, ਚੱਲ ਨਿਕਲ ਬਾਹਰ, ਖਬਰਦਾਰ ਜੇ ਮੇਰੀ ਭੈਣ ਨੂੰ ਹੱਥ ਲਾਇਆ ਦੇ। ਆ ਵੇਖ ਲਾ ਸੌਖੀ ਹਨ, ਆਈ ਕੁਛ ਕਰਾਉਣਾ ਚਾਹੁੰਦੀ ਸੀ ਨਾ ਜੋ ਹੋਣ ਡਿਆ ਵਾ, ਅੱਜ ਤੱਕ ਮੈਨੂੰ ਉੱਚੀ ਬਾਤ ਗੱਲ ਨਹੀਂ ਕੀਤੀ। ਮਾਤਾ ਚੱਲ ਲੈ ਕੇ ਨਿਕਲ ਇਹਨੂੰ ਬਾਹਰ। ਕੀ ਕਰਨ ਡੇ ਹੋ, ਸ਼ਦਾਈ ਹੋ ਗਏ ਹੋ? ਵੀਰੇ ਛੱਡੋ ਇੱਕ ਮਿੰਟ, ਹੁਣ ਕੀ ਹੋਇਆ ਤੈਨੂੰ? ਤੇਰੇ ਕਰਕੇ ਤਾਂ ਸਾਰਾ ਕੁਛ ਹੋਣ ਡਿਆ, ਹੁਣ ਕੀ ਚਾਹੁੰਦੀ ਹੈ? ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਬਸ ਤੁਸੀਂ ਹੱਸਦੇ ਖੇਡਦੇ ਪਹਿਲਾਂ ਹੋਣ ਚਾਹੀਦੇ ਹੋ। ਬਸ ਕਰ ਰਿੰਪੀ, ਤੇਰੇ ਕਰਕੇ ਖਲਾਰਾ ਪਿਆ ਸਾਰਾ। ਨਹੀਂ ਨਹੀਂ ਸ਼ਮੀ, ਤੈਨੂੰ ਐਵੇਂ ਕਿਸੇ ਗੱਲ ਦਾ ਭੁਲੇਖਾ, ਇਹੋ ਜਿਹੀ ਕੋਈ ਗੱਲ ਨਹੀਂ, ਹਜੇ ਵੀ ਤੈਨੂੰ ਆਪਾਂ ਉਸੇ ਤਰ੍ਹਾਂ ਹੀ ਤੇਰੇ ਨਾਲ ਪਿਆਰ ਕਰਦੇ ਹਾਂ। ਪਤਾ ਨਹੀਂ ਤੂੰ ਕਿਹਦੀਆਂ ਗੱਲਾਂ ਚ ਆ ਗਈ ਸੀ, ਤੈਨੂੰ ਇਸ ਤਰ੍ਹਾਂ ਲੱਗਣ ਲੱਗ ਪਿਆ
हजे तो शम्मी प्रभ सलाह ही करन दिया सी। मेरी गल सुन, तू खुश रहनी चाहिए। मैनू कुछ नहीं भाभी चाहिए, तुसी खुश रहो जिवें तुसी पहला सी। ठीक है भाभी, मैनू नहीं चाहिए हिस्से, मैं हिस्से दी भुखी नहीं। मैनू हसदे खेडदे चाहिए, सिर्फ तुसी पहला हसदे खेडदे हो। छड रिपी समझाण दा कोई फायदा नहीं कर, इहदी मत ना पड़दा पिया है, इहनू कोई समझ लगदी। भाभी तिया पेके दी खुशी मंगदिया ने, ਉਹ ਇਹਨਾਂ ਹਿੱਸਿਆਂ ਦੀ ਭੁੱਖੀਆਂ ਨਹੀਂ ਹੁੰਦੀਆਂ, ਬਸ ਤੁਹਾਡਾ ਪਿਆਰ ਚਾਹੁੰਦੀਆਂ ਨੇ। ਬਿਲਕੁਲ ਸਹੀ ਕਹਿਣ ਡਈ ਆ। ਬਾਕੀ ਸ਼ੰਮੀ, ਜੇ ਤੈਨੂੰ ਲੱਗਦਾ ਨਾ ਕਿ ਰਿੰਪੀ ਕਰਕੇ ਤੇਰਾ ਹੱਕ ਮਰਨ ਡਿਆ, ਤੇ ਮੈਂ ਆਪਣੀ ਧੀ ਨੂੰ ਕੋਈ ਗੱਲ ਨਹੀਂ ਸਵੇਰੇ ਉੱਥੇ ਛੱਡ ਆਉਂਦੀ। मेरी धी करके तुसी अपना घर खराब ना करो। तुसी नहीं इत्थों, मैं जावांगी। चम्मी मैं तैनु कहनी था ना, इन्हू जान दे इत्थों, चंगी रहेगी। बस करो मम्मी, हुण ना बोलियो। रिंपी तू इस घर चो नहीं जाएगी, हमेशा ये बूहे तेरे वास्ते खुले है। मैं तेनू गलत समझिया, मैं सोचिया कि तू मेरा हक मारन दी है, पर नहीं, मैं अपनी मम्मी दी गल्लां च आ गई ही। तेरे मन च ते इदां दा कुछ भी नहीं हैगा, तू ते साडी खुशी चाहनी है। माड़ी जी साडे कलेश होई ते उस वेले तेरे अखां च अथरू आ गए, तू साडे वास्ते माड़ा नहीं सोच सकदी कदी भी। प्लीज रिंपी, तेरा भी इस घर ते ओना ही हक है जिन्ना मेरा हक है। शमी तू गल सही कही है, धियां कदी भी पेके बारे माड़ी जी सोच रख दे, हमेशा धियां। मैं हमेशा तेरे नाल है हर चीज च। रिंपी शमी हमेशा धियां पेकियां दे सुख ही मंगदियां, उन्हां नूं किसे चीज का लालच नहीं हुंदा। बस कई बारी कई मावां दे दिल च वहम हो जांदा, वो अपनी धीआं नूं पुठी मत दिंदियां। मम्मी मैं तुहानूं वी समझाउंदी आं कि रिंपी इदां दी नहीं हैगी, वेख लिया जे ना हुण आपां रिंपी नाल गलत करदे रहे आं। मैं वी तुहाडे पिछे लग गई, मैं अपना दिमाग वरत्या हुंदा ते अज मेरे घर च कलेश नहीं होणा, नाले मैनूं इन्ने गलत समझिया। मैनूं माफ कर दे, मेरे वर्गी मावां ਧੀਆਂ ਦਾ ਘਰ ਉਜਾੜਦੀਆਂ ਨੇ। ਕੋਈ ਗੱਲ ਨਹੀਂ ਮੰਮੀ, ਕੋਈ ਗੱਲ ਨਹੀਂ, ਗਲਤੀ ਤੇ ਮੇਰੀ ਆ ਜਿਹੜੀਆਂ ਮੈਂ ਤੁਹਾਡੀਆਂ ਕਰਨਾ ਚਾਹ ਗਈ। ਸ਼ੁਕਰ ਹੈ ਕਿ ਤੁਹਾਨੂੰ ਨਹੀਂ ਸਮਝ ਆਈ।